राम गोसैया जी के जीवना मोए न बिसारो मैं जन तेरा। As everyone knows, Punjab has been hit by floods, so they're in much need for donations and people to support them. Education is a fundamental basis that every young child should get so that they can grow up and to be the best that they can be. ਐਜੂਕੇਸ਼ਨ ਦਾ ਬਹੁਤ ਜ਼ਰੂਰੀ, ਜਿਹੜੇ ਬੱਚੇ ਪੜ੍ਹਦੇ ਆ ਉਹਨਾਂ ਨੂੰ ਕਿੱਦਾਂ ਸਪੋਰਟ ਕਰਨਾ, ਅੱਗੇ ਤੋਂ ਜਿਹੜੇ ਸਕੂਲ ਵੀ ਰੁੜ ਗਏ, ਕਈ ਬਹੁਤ ਕੁਝ ਡੈਮੇਜ ਹੋ ਗਿਆ, ਉਹ ਅਸੀਂ ਚਾਹੁੰਦੇ ਵੀ ਬਹੁਤ ਲੋਕੀ ਵੱਧ ਕੇ ਨਾ ਬੱਚਿਆਂ ਨੂੰ ਸਪੋਂਸਰ ਕਰਨ ਜਿਹੜੇ ਅਫੋਰਡ ਨਹੀਂ ਕਰ ਸਕਦੇ ਐਜੂਕੇਸ਼ਨ ਲਈ। ਅੱਜ ਸਾਡੇ ਕੋਲ ਇੱਥੇ ਪਹੁੰਚੇ ਆ ਆਪਣੇ ਕਲਗੀਧਰ ਟਰਸਟ ਤੋਂ, ਬੜੀ ਸਾਹਿਬ ਤੋਂ ਟੀਮ, ਅਤੇ ਉਹ ਵੀ ਐਜੂਕੇਸ਼ਨ ਦਾ ਬਹੁਤ ਸਪੋਰਟ ਕਰਦੇ, ਬਹੁਤ ਹਾਈ ਸਟੈਂਡਰਡ ਦੀ ਐਜੂਕੇਸ਼ਨ ਉਹ ਪ੍ਰੋਵਾਈਡ ਕਰਦੇ ਪੰਜਾਬ ਵਿੱਚ, ਅਤੇ ਉਹਨਾਂ ਦੇ ਨਾਲ ਰਲ ਕੇ ਵੀ ਜਾਂ ਹੋਰ ਜਿੱਦਾਂ ਵੀ ਹੋ ਸਕਦਾ ਪੰਜਾਬ ਵਿੱਚ ਐਜੂਕੇਸ਼ਨ ਨੂੰ ਆਪਾਂ ਬਹੁਤ ਜ਼ਰੂਰੀ ਸਪੋਰਟ ਕਰੀਏ। ਇਹ ਸਾਡੇ ਵੱਲੋਂ ਬਹੁਤ ਜ਼ਰੂਰੀ ਬੇਨਤੀ ਹੈ। मेरी संग